जिन्हां दे अंदर है उगदे सूरजां वर्गा जोश, जिन्हां दे अंदर है आसमाना जड्डा जेरा, जिन्हां दे अंदर जगदी है राध सेरी जोत। आओ मिलिए उन्हां हस्तियां नूं अजे आपां रजिंदर अपने सरकारी स्कूलां दे ही एक बहुत ही होनहार अध्यापक श्री रजिंदर जी नूं, जो कि गवर्नमेंट प्राइमरी स्कूल बाड़ा भाई के डिस्ट्रिक्ट फरीदकोट दे विच पोस्टेड हैं, उन्हां दे नाल मुलाकात आपां करनी है। मैं चाहांगा कि तुसीं सारयां दी मुलाकात उन्हां दे नाल सीधी होए। वैसे रजिंदर दा नाम अपने सारयां दे लई कोई नवां नहीं है। ये रजिंदर बड़े सालों तो मेहनत कर रहे हैं अपने स्कूलों के विच, और अपने जो अध्यापक तबका है सिक्ख्या विभाग का खास तौर से, वो सारे लोग इन्हां दे काम तो चंगी तरह जाणूंगे। मैं थोड़ा जा रजिंदर के बारे दसना चाहूँगा कि जो भी अपने डिपार्टमेंट के विच इस वेले कुछ नवी शुरुआत जो हुई है, उहदे विच रजिंदर का भी एक बहुत वड्डा योगदान है। विशेषकर जो अपनी जो क्वालिटी इनहेंसमेंट प्रोग्राम है, पढ़ो पंजाब पढ़ाओ पंजाब, ई लर्निंग, कॉन्टेंट डेवलपमेंट और स्मार्ट स्कूल, ये तीन चार चीज़ां जिहड़ी है कि रजिंदर का बहुत वड्डा योगदान है। तो जिथे तक रजिंदर का सवाल है, रजिंदर नूं मैं रिक्वेस्ट करांगा कि वो तुहानूं बिल्कुल एकदम खुद ही अपने रूबरू अपने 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 मूँह तो तुहानूं अपनी गल्लां दसण। राजेंद्र और मिसेज राजेंद्र इन्हां दे जो वाइफ हैं वो भी उसी स्कूल दे विच लगे हुए हैं, और दोनों ही बहुत ही मेहनत नाल मतलब स्कूल नूं इन्हां ने संभाला है। मैनूं भी मौका मिला एक बार इन्हां दे स्कूल दे विच जाके विजिट करन दा, और मैं ज़्यादा समा अपने इन्हां चीज़ां ते ना लैंदा होया मैं तुहानूं रूबरू करांदा राजेंद्र तों। राजेंद्र सति श्री अकाल। सति श्री अकाल सर। सति श्री अकाल। हाँ राजेंद्र, थोड़ा जा तुसी दसोगे जी अपने अध्यापक साहिबान सिक्ख्या विभाग दे जिन्ने भी हैं और जो दूजे मुलाजम भी हैं, वो तुहाडे बारे जानना चाहते हैं और तुहाडे काम तो बहुत ही ज्यादा वाकफ भी हैं, बड़ी तारीफ भी करते हैं। तुसी एक बहुत ही रिनाउंड परसनैलिटी हो डिपार्टमेंट दे विच, और तुहाडी जो मोटिवेशन है वो बहुत सारे अध्यापकों के लिए काम कर रही है। तो मैं तुहानूं दसना चाह पहले रिक्वेस्ट करना चाहांगा कि तुसी पहले तो अपने बारे दसो की तुसी अपने बारे की कुछ दसना चाहोगे, और फिर उस तो बाद आपां तुहाडे स्कूल दे बारे गल करांगे। सर जिहड़ी मेरी क्वालिफिकेशन है MSc फिजिक्स BEd है सर, और मेरे वाइफ हरिंदर वह भी मेरे नाल ही जॉब करते हैं, वह भी MSc फिजिक्स BEd ने, और मैं एक नॉर्मल जी फैमिली है, बाजा खाना मेरा पिंड है डिस्ट्रिक्ट फरीदकोट। मेरे फादर मेरे तीन भैन है और असी दो भाई हैं, असी पांच भैन भाई हैं, और मेरे फादर ने सानू पढ़ाया और इस योग बनाया कि असी ये टीचिंग प्रोफेशन दे विच आए। मेरे मदर लोकां दे कपड़े स्टिच करदे सी और मेरे फादर दुध वेचदे सी लोकां दे घरे जाके, मतलब उन्होंने इन्नी मेहनत करके सानू पढ़ाया है ते सानू इस योग बनाया है। और सर असी 2 अक्टूबर 2008 दे विच एज टीचिंग फैलो असी एजुकेशन डिपार्टमेंट दे विच आए सी। तां जदों असी एजुकेशन डिपार्टमेंट दे विच आए सी, वाड़ा भाई का स्कूल दे विच असी ज्वाइन कीता सी, तां सानू पहला उस सिस्टम दी समझ नहीं आई क्योंकि असी पोस्ट ग्रेजुएशन कीती सी, साडे कुछ होर तरह दे इंटरस्ट सी कि असी +1-2 नूं टीच करांगे, लैक्चरर बनांगे, इस तरह दे इंटरस्ट सी। पर जो 5-7-10 दिनों के मैं देखिया उस सिस्टम नूं समझिया, असी देखिया भी कुछ बच्चे जिहड़े लोंग एबसेंटी है, मैं उन्हां नूं अपने स्कूटर ते घरों उन्हां नूं लैन चला गया, और वह जिन्ने भी कोई 35-40 बच्चे ज जिन्ने भी सी जिहड़े एबसेंटी सी कदे कदे आउंदे सी, उन्हां नूं सर मैं एक हफ्ते एक दे विच रेगूलर कर लिया। एक हफ्ते तो ज़्यादा टाइम नहीं लग्या, पर जदों मैं उन्हां दे घरे जांदा सी
ਤਾਂ ਉਹਨਾਂ ਦੇ ਘਰਾਂ ਦਾ ਜਦੋਂ ਮੈਂ ਸਿਸਟਮ ਦੇਖਿਆ ਤਾਂ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, 15-20 ਦਿਨਾਂ ਦੇ ਵਿੱਚ ਸਾਡਾ ਜਿਹੜਾ ਇਹ ਵਿਊਜ਼, ਸਾਡਾ ਜਿਹੜਾ ਕਨਸੈਪਟ ਸੀ ਇਹ ਬਿਲਕੁਲ ਹੀ ਚੇਂਜ ਹੋ ਗਿਆ। ਤੇ ਸਾਨੂੰ ਇਸ ਤਰ੍ਹਾਂ ਲੱਗਿਆ ਵੀ ਨਹੀਂ, ਅਸੀਂ ਕੋਈ +1-2 ਜਾਂ ਲੈਕਚਰਰ ਉਧਰਲੀ ਸਾਈਡ ਨਹੀਂ ਜਾਣਾ, ਜੇ ਅਸੀਂ ਇਸ ਫੀਲਡ ਦੇ ਵਿੱਚ ਕੰਮ ਕਰ ਸਕੀਏ, ਪ੍ਰਾਇਮਰੀ ਸਕੂਲ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰ ਸਕੀਏ ਤਾਂ ਇਸ ਤੋਂ ਵੱਡੀ ਸੇਵਾ ਸਾਡੇ ਲਈ ਹੋਰ ਕੋਈ ਨਹੀਂ ਹੋਵੇਗੀ। ਔਰ ਉਸ ਤੋਂ ਬਾਅਦ ਸਰ ਕੀ ਕੀਤਾ ਕਿ ਅਸੀਂ ਇੱਕ ਕਲਾਸ ਨੂੰ ਅਡੋਪਟ ਕੀਤਾ, ਮੇਰੇ ਵਾਈਫ ਨੇ ਔਰ ਇੱਕ ਮੈਂ, ਦੋ ਕਲਾਸਾਂ ਨੂੰ ਅਸੀਂ ਅਡੋਪਟ ਕੀਤਾ। ਉਹਨਾਂ ਤੇ ਅਸੀਂ 6 ਮਹੀਨੇ ਪੂਰੀ ਮਿਹਨਤ ਕੀਤੀ ਸਿਸਟਮ ਨੂੰ ਸਮਝ ਕੇ। ਮਿਹਨਤ ਕਰਨ ਤੋਂ ਬਾਅਦ ਜਿਹੜੇ ਉਹ ਬੱਚਿਆਂ ਦੀਆਂ ਲਰਨਿੰਗ ਆਊਟਪੁੱਟ ਸੀ ਉਹ ਅਸੀਂ ਸਾਡੇ ਪਿੰਡ ਦੇ ਜਿਹੜੇ ਉਹਨਾਂ ਦੇ ਪੇਰੈਂਟਸ ਸੀ ਜਾਂ ਸਾਡੀ ਪੰਚਾਇਤ ਸੀ ਜਾਂ ਮੋਹਤਬਰ ਬੰਦੇ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਬੱਚਿਆਂ ਨੂੰ ਜਿਹੜਾ ਪੇਸ਼ ਕੀਤਾ ਉਹਨਾਂ ਦੀਆਂ ਜਿਹੜੀਆਂ ਆਊਟਪੁੱਟ ਸੀ। ਪੇਰੈਂਟਸ ਖੁਸ਼ ਹੋਏ ਸਾਰੇ, ਉਹਨਾਂ ਦੀਆਂ ਸਰ ਅਸੀਂ ਦੱਸਿਆ ਕਿ ਅਸੀਂ ਆਹ ਕੰਮ ਇਸ ਤਰ੍ਹਾਂ ਕਰ ਰਹੇ ਹਾਂ, ਜੇ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤਾਂ ਤੁਸੀਂ ਸਾਨੂੰ ਕੋਆਪਰੇਟ ਕਰੋ। ਅਸੀਂ ਉਸ ਸਮੇਂ ਸੋਸਾਇਟੀ ਨੂੰ ਆਪਣੇ ਨਾਲ ਜੋੜਿਆ, ਸੋਸਾਇਟੀ ਦੀ ਮਦਦ ਦੇ ਨਾਲ ਅਸੀਂ ਸੀਕੁਐਂਸ ਵਾਈਜ਼ ਕੰਮ ਕਰਨਾ ਸ਼ੁਰੂ ਕੀਤਾ। ਅਸੀਂ ਆਪਣੀ ਇੱਕ ਕੰਮ ਦੀ ਪਲੈਨਿੰਗ ਤਿਆਰ ਕੀਤੀ ਕਿ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਕੰਮ ਹੈ ਉਹ ਚਾਈਲਡ ਸੈਂਟਰਡ ਹੋਣਾ ਚਾਹੀਦਾ। ਕੋਈ ਵੀ ਚੀਜ਼ ਹੈ ਉਹ ਬੱਚੇ ਦੇ ਕੰਮ ਆਉਂਦੀ ਹੋਣੀ ਚਾਹੀਦੀ ਹੈ ਜਿਹੜੀ ਵੀ ਅਸੀਂ ਬਣਾਉਣੀ ਹੈ। ਸਰ 2 ਮਹੀਨੇ ਦੇ ਵਿੱਚ ਨਾ ਮੈਂ ਪਹਿਲਾਂ ਆਪਣੀ ਪੇ ਦੇ ਵਿੱਚੋਂ ਬਹੁਤ ਸਾਰੇ ਸੰਦ ਲੈ ਕੇ ਆਇਆ ਕਿ ਮੈਂ ਉਹ ਕੰਮ ਜਿਹੜਾ ਹੈ, ਕੋਈ ਲੱਕੜ ਦਾ ਹੈ, ਕੋਈ ਬਿਜਲੀ ਦਾ ਹੈ, ਕੋਈ ਪਲੰਬਰ ਵਾਲਾ ਹੈ, ਮੈਂ ਆਪਣੇ ਹੱਥੀਂ ਕਰੂੰਗਾ ਔਰ ਕਰਨਾ ਸਟਾਰਟ ਵੀ ਕੀਤਾ। ਤਾਂ ਅਸੀਂ ਇੱਕ ਟੀਮ ਬਣਾਈ, ਉਹ ਟੀਮ ਸਾਡੇ ਪਿੰਡ ਦੇ ਜਿਹੜੇ ਸਾਡੇ ਦੋਸਤ ਮਿੱਤਰ ਜਿਹੜੇ ਸਾਡੇ ਨਾਲ ਜੁੜੇ ਸੀ ਉਹਨਾਂ ਦੀ ਟੀਮ ਬਣਾਈ। ਉਹਦੇ ਵਿੱਚ ਉਸਾਰੀ ਵਾਲਾ ਮਿਸਤਰੀ ਵੀ ਸੀ, ਲੱਕੜ ਵਾਲਾ ਮਿਸਤਰੀ ਵੀ ਸੀ, ਲੋਹੇ ਵਾਲਾ ਮਿਸਤਰੀ ਵੀ ਸੀ, ਬਿਜਲੀ ਦਾ ਮਕੈਨਿਕ ਵੀ ਸੀ, ਇਲੈਕਟ੍ਰੋਨਿਕਸ ਦਾ ਮਕੈਨਿਕ ਵੀ ਸੀ, ਪਲੰਬਰ ਵੀ ਸੀ। ਇਹ ਸਾਰੇ ਤਰ੍ਹਾਂ ਦੇ ਲੋਕ ਸਾਡੀ ਟੀਮ ਦੇ ਵਿੱਚ ਸ਼ਾਮਿਲ ਅਸੀਂ ਕੀਤੇ ਤਾਂ ਕਿ ਜੋ ਇਹਨਾਂ ਕੰਮਾਂ ਦੇ ਉੱਪਰ ਸਾਡਾ ਪੈਸਾ ਲੱਗਣਾ ਹੈ ਉਹ ਬਚ ਸਕੇ, ਇਹ ਆਪਣਾ ਸਮਾਂਦਾਨ ਦੇਣ। ਜਦੋਂ ਵੀ ਇਹਨਾਂ ਨੂੰ ਟਾਈਮ ਮਿਲਦਾ ਹੈ, ਘੰਟਾ, 2 ਘੰਟੇ, 1 ਦਿਨ, ਇਹ ਸਮਾਂਦਾਨ ਦੇਣ, ਕਿਉਂਕਿ ਸੇਵਾ ਨਾਲ ਕੰਮ ਕੀਤਾ ਔਰ ਪੈਸਿਆਂ ਨਾਲ ਕੰਮ ਕਿਰਾਏ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ। ਔਰ ਇਸ ਤਰ੍ਹਾਂ ਅਸੀਂ ਆਪਣਾ ਕੰਮ ਜਿਹੜਾ ਸਟਾਰਟ ਕੀਤਾ। ਤੁਹਾਡਾ ਇਹ ਰਾਜਿੰਦਰ ਬਹੁਤ ਹੀ ਯੂਨੀਕ ਮਾਡਲ ਹੈ ਇੱਕ ਤਰ੍ਹਾਂ ਦਾ, ਕਿ ਤੁਸੀਂ ਇਹਦੇ ਨਾਲ, ਮੈਨੂੰ ਇਹ ਲੱਗ ਰਿਹਾ ਕਿ ਡਬਲ ਬੈਨੀਫਿਟ ਤੁਹਾਨੂੰ ਹੋਇਆ, ਜਿੱਥੇ ਤੁਸੀਂ ਪੇਰੈਂਟਸ ਦੇ ਬੱਚਿਆਂ ਦੀ ਇਨਵੋਲਵਮੈਂਟ ਆਪਣੇ ਸਕੂਲ ਦੇ ਕੰਮਾਂ ਦੇ ਲਈ ਕੀਤੀ ਹੈ ਔਰ ਨਾਲ ਹੀ ਤੁਸੀਂ ਆਪਣੇ ਸਕੂਲ ਦੇ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਤੁਹਾਨੂੰ ਫਾਈਨੈਂਸ਼ੀਅਲ ਕੰਸਟਰੈਂਟਸ ਵੀ ਸੀਗੇ, ਤੇ ਦੋਨੋਂ ਚੀਜ਼ਾਂ ਤੁਸੀਂ ਪੂਰਤੀ ਕਰ ਲਈ। ਤੁਹਾਡੇ ਸਕੂਲ ਦੀ ਜਦੋਂ ਤੁਸੀਂ ਆਏ ਉਸ ਵੇਲੇ ਕਿੰਨੇ ਬੱਚੇ ਸਕੂਲ ਚ ਪੜ੍ਹਦੇ ਸੀ ਤੇ ਹੁਣ ਇਸ ਵੇਲੇ ਕਿੰਨੇ ਬੱਚੇ ਪੜ੍ਹਦੇ ਆ, ਇਨਰੋਲਮੈਂਟ ਚ ਕਿੰਨਾ ਵਾਧਾ ਹੋਇਆ? ਸਰ ਉਸ ਟਾਈਮ 129 ਬੱਚੇ ਸੀ ਔਰ ਅੱਜ ਜੋ ਹੈ ਸਾਡੇ ਕੋਲ 215 ਬੱਚੇ ਹੈ ਸਾਡੇ ਸਕੂਲ ਦੇ ਵਿੱਚ। ਸਰ ਜਦੋਂ ਅਸੀਂ ਆਏ ਸੀ ਤਾਂ ਉਸ ਟਾਈਮ ਇੱਕ ਬੜੀ ਵੱਡੀ ਚੁਣੌਤੀ ਸੀ। ਇੱਕ ਤਾਂ ਇਹ ਗੱਲ ਸੀ ਵੀ ਜਦੋਂ ਅਸੀਂ ਕੋਈ ਵੀ ਕੰਮ ਸਟਾਰਟ ਕਰਦੇ ਸੀ ਤਾਂ ਸਾਨੂੰ ਇਹ ਗੱਲਾਂ ਕਾਫੀ ਸੁਣਨ ਨੂੰ ਮਿਲਦੀਆਂ ਸੀ ਕਿ ਯਾਰ ਸਰਕਾਰੀ ਸਕੂਲਾਂ ਦੇ ਵਿੱਚ ਐਂ ਹੁੰਦਾ, ਇਸ ਤੋਂ ਹਟ ਕੇ ਨਹੀਂ ਹੋ ਸਕਦਾ, ਜਿਹੜਾ ਕੰਮ ਤੁਸੀਂ ਸੋਚਦੇ ਹੋ ਇਹ ਕੰਮ ਸਰਕਾਰੀ ਸਕੂਲਾਂ ਚ ਪੋਸੀਬਲ ਨਹੀਂ। ਇਹ ਗੱਲ ਸਾਨੂੰ ਕਿਤੇ ਨਾ ਕਿਤੇ ਚੰਗੀ ਨਹੀਂ ਸੀ ਲੱਗਦੀ ਵੀ ਉਹ ਕਿਹੜੀ ਗੱਲ ਹੈ ਵੀ ਜਿਹੜੀ ਪੋਸੀਬਲ ਨਹੀਂ ਹੋ ਸਕਦੀ। ਕੋਈ ਜ਼ਰੂਰੀ ਨਹੀਂ ਹੈ ਕਿ ਬਹੁਤ ਸਾਰੇ ਕੰਮ ਜਿਹੜੇ ਉਹ ਪੈਸੇ ਨਾਲ ਹੀ ਹੋਣ ਵਾਲੇ ਆ, ਕੁਛ ਕੰਮ ਬਿਨਾਂ ਪੈਸੇ ਦੇ ਵੀ ਹੁੰਦੇ ਆ ਕਿ ਜਿਹੜੇ ਆਪਾਂ ਕਰ ਸਕਦੇ ਹਾਂ। ਔਰ ਦੂਸਰੀ ਜਿਹੜੀ ਚੀਜ਼ ਸੀ ਉਹ ਇਹ ਸੀ ਕਿ ਜਿਹੜਾ ਇਮੇਜ ਸੀ ਸਕੂਲਾਂ ਦਾ ਉਸ ਸਮੇਂ ਸੋਸਾਇਟੀ ਦੇ ਵਿੱਚ ਉਹ ਗਲਤ ਬਣਿਆ ਹੋਇਆ ਸੀ, ਗਲਤ ਮੈਸੇਜ ਗਿਆ ਹੋਇਆ ਸੀ। ਅਸੀਂ ਨਾਲ ਦੀ ਨਾਲ ਉਸ ਚੀਜ਼ ਨੂੰ ਵੀ ਇੰਪਰੂਵ ਕਰਨਾ ਸੀ ਕਿ ਇਸ ਤਰ੍ਹਾਂ ਨਹੀਂ ਹੈ, ਸਰਕਾਰੀ ਸਕੂਲ ਬਹੁਤ ਵਧੀਆ ਹੈ। ਤਾਂ ਉਹ ਦੋਨੋਂ ਚੀਜ਼ਾਂ ਦਾ ਮੇਲ ਸੀ ਤੇ ਅਸੀਂ ਇਸ ਕਰਕੇ ਉਹ ਸੋਸਾਇਟੀ ਨੂੰ ਵੀ ਆਪਣੇ ਨਾਲ ਜੋੜਿਆ, ਉੱਥੇ ਸਹੀ ਮੈਸੇਜ ਵੀ ਉਹਨਾਂ ਨੂੰ ਕਨਵੇ ਕੀਤਾ, ਜੋ ਛਵੀ ਖਰਾਬ ਹੋਈ ਸੀ ਉਹਨੂੰ ਸੁਧਾਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ। ਔਰ ਇਹਦੇ ਵਿੱਚ ਸਰ ਮਤਲਬ ਉਸ ਨਾਲ ਕਾਫੀ ਇੰਪਰੂਵਮੈਂਟਸ ਆਉਂਦੀਆਂ ਗਈਆਂ, ਲੋਕ ਸਾਡੇ ਨਾਲ ਜੁੜਦੇ ਗਏ। ਰਾਜਿੰਦਰ, ਮੈਂ ਤੁਹਾਡੇ ਸਕੂਲ ਦੇ ਵਿੱਚ ਗਿਆ ਤੇ ਤੁਹਾਡੇ ਸਕੂਲ ਦੇ ਵਿੱਚ ਮੈਂ ਇੱਕ ਨਈ ਚੀਜ਼ ਸੁਣੀ ਤੁਹਾਡੇ ਤੋਂ, ਔਰ ਉਹ ਇਹ ਸੀਗੀ ਕਿ ਤੁਸੀਂ ਪ੍ਰੇਅਰ ਦੇ ਵਿੱਚ ਜਦੋਂ ਪ੍ਰੇਅਰ ਕਰਾਉਂਦੇ ਹੋ ਬੱਚਿਆਂ ਦੀ ਤੇ ਰੋਜ਼ਾਨਾ ਤੁਸੀਂ ਦਰੀਆਂ ਫਰੈਸ਼ ਉੱਤੇ ਵਿਛਾਉਂਦੇ ਹੋ ਔਰ ਸਾਰੇ ਤੁਹਾਡੇ ਅਧਿਆਪਕ ਸਾਹਿਬਾਨ, ਤੁਸੀਂ ਆਪ ਵੀ, ਤੁਹਾਡੇ ਵਾਈਫ ਵੀ ਉੱਥੇ ਟੀਚਰ ਹੈ ਮੈਡਮ ਹਰਿੰਦਰ ਜੀ ਤੇ ਔਰ ਦੂਸਰੇ ਬਾਕੀ ਸਾਰੇ ਅਧਿਆਪਕ ਵੀ, ਤੁਸੀਂ ਰੋਜ਼ਾਨਾ ਉੱਥੇ ਦਰੀਆਂ ਵਿਛਾਉਂਦੇ ਹੋ
कपड़े बच्चा दे जिवे स्कूल धोके और फिर बच्चा स्कूल पाए हो बिलकुल एकदम साफ सुथरे सारे बच्चा दे तो ए बारे की कुछ कुछ दसोगे। हाँ जी हाँ जी सर इस तरह है कि असी ना सुबह तो लेके शाम तक बच्चे दी कली कली एक्टिविटी दे उपर असी ध्यान दिने हैं और उनू अपने नाल जोड़ के देखते हैं भी जे असी इस जगह ते हुंदे तो सानू किस चीज की रिक्वायरमेंट होनी सी जे बच्चे नू असी इत्थे किस तरह उनू असी डील कर रहे हैं असी सुबह तो लेके शाम तक उन्होंने ऑबजर्व करते हैं और उन्हां दी एक्टिविटीज नू असी ऑबजर्व करते हैं। ਇਹਦੇ 'ਚ ਇਸ ਤਰ੍ਹਾਂ ਹੈ ਕਿ ਸਾਡੀ ਜਿਹੜੀ ਦਿਨ ਦੀ ਸ਼ੁਰੂਆਤ ਹੈ ਉਹ ਮਾਰਨਿੰਗ ਅਸੈਂਬਲੀ ਨਾਲ ਹੁੰਦੀ ਹੈ ਸਾਡਾ ਅੱਧਾ ਘੰਟਾ ਮਾਰਨਿੰਗ ਅਸੈਂਬਲੀ ਤੇ ਲੱਗਦਾ ਹੈ ਅਗਰ ਸਾਡੀ ਉਹ ਸ਼ੁਰੂਆਤ ਵਧੀਆ ਤਰੀਕੇ ਨਾਲ ਹੋ ਜੇ ਬੱਚੇ ਦੀ ਕੰਸੈਂਟਰੇਸ਼ਨ ਅਸੀਂ ਉਸ ਅੱਧੇ ਘੰਟੇ ਦੇ ਵਿੱਚ ਬਣਾ ਸਕੀਏ ਤਾਂ ਉਹਦਾ ਸਾਰੇ ਦਿਨ ਦੀ ਜਿਹੜੀ ਆਊਟਪੁੱਟ ਹੈ ਨਾ ਉਹ ਵਧੀਆ ਹੋ ਜਾਂਦੀ ਹੈ। ਬੱਚੇ ਦੀ ਕੰਸੈਂਟਰੇਸ਼ਨ ਕਿਵੇਂ ਬਣੇਗੀ ਅਗਰ ਉਹ ਕੰਫਰਟੇਬਲੀ ਉੱਥੇ ਬੈਠਾ ਹੋਇਆ ਤਾਂ ਅਸੀਂ ਇਹ 10 ਸਾਲ ਤੋਂ ਇਸੇ ਤਰ੍ਹਾਂ ਹੀ ਚੱਲ ਰਿਹਾ ਮਾਰਨਿੰਗ ਅਸੈਂਬਲੀ ਦੇ ਵਿੱਚ ਅਸੀਂ ਮੈਟਸ ਵਿਛਾ ਕੇ ਬੱਚੇ ਨੂੰ ਕੰਫਰਟੇਬਲੀ ਬਿਠਾਉਂਦੇ ਹਾਂ ਪ੍ਰੋਪਰ ਡਿਸਟੈਂਸ ਤੇ ਔਰ ਇੱਕ ਯੋਗਾ ਮੁਦਰਾ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਹੈ ਕਿ ਜਿਸ ਨਾਲ ਉਹਨਾਂ ਦੀ ਜਿਹੜੀ ਮੈਮਰੀ ਪਾਵਰ ਹੈ ਉਹ ਇਨਕਰੀਜ਼ ਹੁੰਦੀ ਹੈ ਕੰਸੈਂਟਰੇਸ਼ਨ ਵੀ ਇਨਕਰੀਜ਼ ਹੁੰਦੀ ਹੈ।